ਮੈਸੇਜ ਮਾਰਿਆ ਕਿਸੇ ਨੇ ਯਾਰ ਚੈੱਕ ਕਰਨਾ ਚਾਹੀਦਾ ਮੌਸਮ ਜਿਹੜਾ ਵੈਦਰ ਹੈ ਨਾ ਨਹੀਂ ਕਿ ਇੱਥੇ ਕਿਵੇਂ ਦਾ ਲਿਹਾਜ਼ ਕਿਵੇਂ ਦਾ ਚੈੱਕ ਕੀਤਾ ਨਹੀਂ ਬੜਾ ਇੱਥੇ ਮੂਵਮੈਂਟ ਇੰਦੀ ਹੈ ਆਇਲ ਠੀਕ ਹੋਏਗਾ ਉੱਥੇ ਬੜੀ ਚੱਲੀ ਹਨੇਰੀ 3 ਦਿਨ ਪਹਿਲਾਂ ਇਹ ਗਿਆ ਆਇਆ ਦਿਨ ਚੱਲੀ ਬੀਬੀ ਵਿਜ਼ਿਬਿਲਿਟੀ ਦਿੱਤੀ ਹੈ 40 ਕਰ ਲਓ 40 ਮੀਟਰ ਹੋਣਾ ਕਿਹੜਾ ਉਹ ਹਾਈਲੌਕਸ ਹਾਂ 200 ਮੀਟਰ